चढ़दी कला टाइम टीवी देख रहे सारा नूं प्यार भरी सत श्री अकाल। रंगला पंजाब क्राफ्ट मेला पटियाला विखे शीश महल विखे लगन जा रहा है, जिदे विच तुसी दुर्लभ चीज़ां जिहड़ियां ने ओह देख सकते हो। मेले दे विच अनेक चीज़ां जिहड़ियां ने दिखण नूं मिलणगियां। तैयारियां जिहड़ियां ने ओह मुकम्मल हो चुकियां ने। पहलां तुहानूं तस्वीरां दिखा दईए, जिहड़ियां तैयारियां ने ओह लगातार चलदियां ने, क्योंकि 25 तरीक तों लै के 5 तरीक तक जिहड़ा इह मेला लगना है, जिहड़ियां तैयारियां ने ओह लगातार हो रहियां ने। मैं अपने सहयोगी कैमरामैन नूं कहांगा कि तस्वीरां जिहड़ियां ने ओह दिखाईआं जाण, जिहड़ियां इत्थे तैयारियां चल रहियां ने, क्योंकि जिहड़े लोग ने दूर दराडे तों जिहड़ियां लोग आने वाले ने ओह चाह रहे ने वी जिहड़े मेले दे विच होवेगा की, क्योंकि पहलां वी जिहड़ा अक्सर मेला लगता सी जिहदे कि जिहदे विच अनेक जिहड़ियां चीज़ां ने ओह देखण नूं मिलदियां सन। सो तुसीं देख सकते हो जिहड़े रंग बिरंगे टेंट ने ओह लग चुके ने। 110 दे करीब जिहड़ियां दिल खिच चीज़ां जिहड़ियां ने ओह इत्थे देखण नूं मिलणगियां। जिस तों इलावा अनेक जिहड़े कलाकार ने ओह अपनी कला दा प्रदर्शन करनगे। 125 दे करीब जिहड़े कलाकार ने ਆਪਣੀਆਂ ਵਨਗੀਆਂ ਜਿਹੜੀਆਂ ਨੇ ਉਹ ਪੇਸ਼ ਕਰਨਗੇ। ਸੋ ਇਹ ਸ਼ੀਸ਼ ਮਹਿਲ ਹੈ ਜਿਹਦੇ ਕਿ ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਸੋ ਮੈਂ ਆਪਣੇ ਕੈਮਰਾਮੈਨ ਸਹਿਯੋਗੀ ਨੂੰ ਕਹਾਂਗਾ ਸ਼ੀਸ਼ ਮਹਿਲ ਦੀਆਂ ਤਸਵੀਰਾਂ ਦਿਖਾਈਆਂ ਜਾਣ, ਕਿਉਂਕਿ ਸ਼ੀਸ਼ ਮਹਿਲ ਦੇ ਅੰਦਰ ਆਉਣ ਦੇ ਲਈ ਜਿਹੜਾ ਬਹੁਤ ਜਿਹੜਾ ਮੁਸ਼ਕਤ ਕਰਨੀ ਪੈਂਦੀ ਸੀ, ਕਿਉਂਕਿ ਸਰਕਾਰ ਤੋਂ ਪਰਮਿਸ਼ਨ ਲੈਣੀ ਪੈਂਦੀ ਸੀ। ਅਤੇ ਅੱਜ ਜਿਹੜਾ ਹੁਣ ਸ਼ੀਸ਼ ਮਹਿਲ ਹੈ ਉਹ ਖੁੱਲ੍ਹ ਗਿਆ ਹੈ, ਕਿਉਂਕਿ ਇਹ 5 ਤਰੀਕ ਤੱਕ ਯਾਨੀ ਕਿ 25 ਤਰੀਕ ਤੋਂ ਲੈ ਕੇ 5 ਮਾਰਚ ਤੱਕ ਯਾਨੀ ਕਿ 25 ਫਰਵਰੀ ਤੋਂ ਲੈ ਕੇ 5 ਮਾਰਚ ਤੱਕ ਇਹ ਸ਼ੀਸ਼ ਮਹਿਲ ਜਿਹੜਾ ਹੈ ਮੇਲੇ ਦੇ ਰੂਪ 'ਚ ਦਿਖੇਗਾ। ਸੋ ਤਸਵੀਰਾਂ ਤੁਸੀਂ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਾਧਿਅਮ ਰਾਹੀਂ ਦੇਖ ਰਹੇ ਹੋ, ਜਿਹਦੇ ਵਿੱਚ ਵਿਸ਼ੇਸ਼ ਤੌਰ 'ਤੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਅੱਜ ਜਾਣਕਾਰੀ ਦਿੱਤੀ ਹੈ। ਸੋ ਤੁਹਾਨੂੰ ਹੌਲੀ ਹੌਲੀ ਕਰਕੇ ਅਸੀਂ ਸ਼ੀਸ਼ ਮਹਿਲ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਦਿਖਾ ਰਹੇ ਹਾਂ, ਜਿਹਦੇ ਵਿੱਚ ਜਿਹੜੀਆਂ 20 ਸਟਾਲਾਂ ਜਿਹੜੀਆਂ ਨੇ ਉਹ ਬੱਚਿਆਂ ਦੀਆਂ ਹੋਣਗੀਆਂ, ਜਿਹਦੇ ਵਿੱਚ ਬੱਚਿਆਂ ਦੇ ਝੂਲੇ ਮਨੋਰੰਜਨ ਦੇ ਜਿਹੜੇ ਸਾਧਨ ਨੇ ਉਹ ਇੱਥੇ ਲਗਾਏ ਜਾਣਗੇ, ਜਿਹਦੇ ਵਿੱਚ ਅੱਜ ਵਿਸ਼ੇਸ਼ ਤੌਰ 'ਤੇ ਡਿਪਟੀ ਕਮਿਸ਼ਨਰ ਪਟਿਆਲਾ ਅਤੇ ਸਮੁੱਚੀ ਜਿਹੜੀ ਪਟਿਆਲੇ ਦੀ ਜਿਹੜੀ ਹੈ ਪ੍ਰਸ਼ਾਸਨਿਕ ਟੀਮ ਹੈ ਉਹ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਸੋ ਤੁਹਾਨੂੰ ਲਗਾਤਾਰ ਅਸੀਂ ਤਸਵੀਰਾਂ ਜਿਹੜੀਆਂ ਨੇ ਉਹ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਾਧਿਅਮ ਦੇ ਰਾਹੀਂ ਦਿਖਾ ਰਹੇ ਹਾਂ, ਕਿਉਂਕਿ ਇੱਥੇ ਅਨੇਕਾਂ ਜਿਹੜੀਆਂ ਦੁਰਲੱਭ ਚੀਜ਼ਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਣਗੀਆਂ। ਜੇਕਰ ਸ਼ੀਸ਼ ਮਹਿਲ ਦੀ ਗੱਲ ਕੀਤੀ ਜਾਵੇ ਤਾਂ ਇੱਥੇ 125 ਦੇ ਕਰੀਬ ਜਿਹੜੇ ਕਲਾਕਾਰ ਨੇ ਵੱਖ ਵੱਖ ਰਾਜਾਂ ਤੋਂ ਆ ਕੇ ਆਪਣੀ ਕਲਾ ਦਾ ਜਿਹੜਾ ਪ੍ਰਦਰਸ਼ਨ ਕਰਨਗੇ। ਸੋ ਤਿਆਰੀਆਂ ਜਿਹੜੀਆਂ ਨੇ ਤਕਰੀਬਨ ਮੁਕੰਮਲ ਹੋ ਚੁੱਕੀਆਂ ਨੇ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ 25 ਤਰੀਕ ਤੋਂ ਲੈ ਕੇ 5 ਤਰੀਕ ਤੱਕ ਇਹ ਜਿਹੜਾ ਸ਼ੀਸ਼ ਮਹਿਲ ਦਾ ਮੇਲਾ ਹੈ ਉਹ ਇੱਕ ਵਿਲੱਖਣ ਮੇਲਾ ਹੋਵੇਗਾ, ਕਿਉਂਕਿ ਹਰ ਸਾਲ ਜਿਹੜਾ ਮੇਲਾ ਲੱਗਦਾ ਹੈ ਜਿਹਦੇ ਵਿੱਚ ਦੂਰ ਦੁਰਾਡੇ ਤੋਂ ਜਿਹੜੇ ਕਲਾਕਾਰ ਨੇ ਫਨਕਾਰ ਨੇ ਉਹ ਆਪਣੀ ਕਲਾ ਦਾ ਜਿਹੜਾ ਪ੍ਰਦਰਸ਼ਨ ਕਰਦੇ ਨੇ। ਇਸੇ ਤਰ੍ਹਾਂ ਜਿਹੜਾ ਫਿਰ ਮੁੜ ਦੁਬਾਰਾ ਜਿਹੜੀਆਂ ਰੌਣਕਾਂ ਨੇ ਉਹ ਸ਼ੀਸ਼ ਮਹਿਲ ਦੇ ਵਿੱਚ ਲੱਗਣ ਜਾ ਰਹੀਆਂ ਨੇ। ਜੇਕਰ ਇੱਥੇ ਗੱਲ ਕੀਤੀ ਜਾਵੇ ਤਾਂ ਇੱਥੇ ਦੂਰ ਦੁਰਾਡੇ ਤੋਂ ਮੀਨਾਕਾਰੀ, ਪੁਰਾਤਨ ਗਹਿਣੇ, ਕੱਪੜਿਆਂ ਦੀ ਚਿੱਤਰਕਾਰੀ, ਗੁਜਰਾਤੀ ਕਢਾਈ, ਸ਼ੀਸ਼ਿਆਂ ਦਾ ਕਲਾ ਕੰਮ, ਬਲਾਕ ਪੇਂਟਿੰਗ ਅਤੇ ਕਲਾਕਾਰੀ ਅਤੇ ਅਨੇਕਾਂ ਜਿਹੜੀਆਂ ਚੀਜ਼ਾਂ ਨੇ ਉਹ ਇੱਥੇ ਦੇਖਣ ਨੂੰ ਮਿਲਣਗੀਆਂ। ਸੋ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਸ਼ੀਸ਼ ਮਹਿਲ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਿੱਧਾ ਚੜ੍ਹਦੀ ਕਲਾ ਟਾਈਮ ਟੀਵੀ 'ਤੇ ਦਿਖਾਈਆਂ ਜਾਣ, ਕਿਉਂਕਿ ਲੋਕ ਜਿਹੜੇ ਨੇ ਉਹ ਚਾਹ ਰਹੇ ਨੇ ਵੀ ਸ਼ੀਸ਼ ਮਹਿਲ ਜਿਹੜਾ ਜ਼ਰੂਰ ਦਿਖਾਇਆ ਜਾਵੇ। ਸੋ ਅਸੀਂ ਡਿਪਟੀ ਕਮਿਸ਼ਨਰ ਪਟਿਆਲਾ ਸਾਕਸ਼ੀ ਸਾਹਨੀ ਨਾਲ ਵੀ ਜਿਹੜੀ ਗੱਲਬਾਤ ਕੀਤੀ ਹੈ ਅਤੇ ਉਹਨਾਂ ਨਾਲ ਵੀ ਜਿਹੜੇ ਇਸ ਮੇਲੇ ਬਾਰੇ ਜਿਹੜੀ ਹੈ ਪੂਰੀ ਵਿਸਥਾਰ ਜਾਣਕਾਰੀ ਦਿੱਤੀ ਹੈ ਵੀ ਜਿਹੜਾ 25 ਤਰੀਕ ਤੋਂ ਲੈ ਕੇ ਜਿਹੜਾ 5 ਮਾਰਚ ਤੱਕ ਮੇਲਾ ਲੱਗਣਾ ਹੈ ਉਹਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਮੁਕੰਮਲ ਹੋ ਚੁੱਕੀਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਕਿਵੇਂ ਧੜਾਧੜ ਜਿਹੜਾ ਕੰਮ ਹੈ ਉਹ ਇੱਥੇ ਚੱਲ ਰਿਹਾ ਹੈ, ਕਿਉਂਕਿ ਲੋਕਾਂ ਦਾ ਚਾਹ ਬੜਾ ਹੈ, ਕਿਉਂਕਿ ਦੂਰ ਦੁਰਾਡੇ ਤੋਂ ਜਿਹੜੇ ਲੋਕ ਆਉਂਦੇ ਨੇ, ਕਿਉਂਕਿ ਸ਼ੀਸ਼ ਮਹਿਲ ਇੱਕ ਅਜਿਹਾ ਮਹਿਲ ਹੈ ਜਿੱਥੇ ਕਿ ਇੱਕ ਖਿੱਚ ਦਾ ਕੇਂਦਰ ਹੈ, ਕਿਉਂਕਿ ਲੋਕ ਜਦੋਂ ਆਉਂਦੇ ਨੇ ਆਪਣੀਆਂ ਜਿਹੜੀਆਂ ਸੈਲਫੀਆਂ ਨੇ ਉਹ ਜ਼ਰੂਰ ਖਿਚਵਾਉਂਦੇ ਨੇ, ਇੱਕ ਜਿਹੜਾ ਕੈਮਰੇ ਦੇ ਵਿੱਚ ਕੈਦ ਕਰਕੇ ਫੇਸਬੁੱਕ, ਇੰਸਟਾਗ੍ਰਾਮ ਅਤੇ ਸੋਸ਼ਲ ਮੀਡੀਆ 'ਤੇ ਜਿਹੜਾ ਅਪਲੋਡ ਕਰ ਦਿੰਦੇ ਨੇ। ਸੋ ਤੁਹਾਨੂੰ ਤਸਵੀਰ ਦਿਖਾ ਦਈਏ, ਦੂਜੀ ਤੁਹਾਨੂੰ ਤਸਵੀਰ ਦਿਖਾ ਦਈਏ ਕਿਸ ਤਰ੍ਹਾਂ ਜਿਹੜਾ ਰੰਗ ਬਿਰੰਗੇ ਟੈਂਟ ਦੇ ਨਾਲ ਜਿਹੜਾ ਸ਼ੀਸ਼ ਮਹਿਲ ਹੈ ਉਹ ਬਿਲਕੁਲ ਸਜਾਇਆ ਹੋਇਆ ਹੈ। ਸੋ ਅਸੀਂ ਗੱਲਬਾਤ ਵੀ ਕਰਾਂਗੇ ਸਾਕਸ਼ੀ ਸਾਹਨੀ ਜੀ ਨਾਲ, ਜੋ ਡਿਪਟੀ ਕਮਿਸ਼ਨਰ ਪਟਿਆਲਾ ਨੇ ਉਹਨਾਂ ਨੇ ਜਿਹੜਾ ਇਸ ਮੇਲੇ ਦੀ ਜਿਹੜੀ ਆ ਜਾਣਕਾਰੀ ਦਿੱਤੀ ਹੈ, ਕਿਉਂਕਿ ਰੰਗਲਾ ਪੰਜਾਬ, ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਉਸੇ ਦੀ ਤਰਜ਼ ਦੇ ਉੱਪਰ ਇਹ ਸ਼ੀਸ਼ ਮਹਿਲ ਦਾ ਮੇਲਾ ਜਿਹੜਾ ਹੈ 25 ਤਰੀਕ ਤੋਂ ਲੈ ਕੇ 5 ਮਾਰਚ ਤੱਕ ਜਿਹੜਾ ਹੈ ਚੱਲਣ ਵਾਲਾ ਹੈ, ਜਿਹਦੇ ਵਿੱਚ ਰੰਗਲਾ ਪੰਜਾਬ ਦੇ ਤਰ੍ਹਾਂ ਜਿਹੜਾ ਰੰਗਲੀਆਂ ਜਿਹੜੀਆਂ ਇਹ ਚੀਜ਼ਾਂ ਨੇ ਉਹ ਪੇਸ਼ ਕੀਤੀਆਂ ਜਾਣਗੀਆਂ। ਸੋ ਅਸੀਂ ਤੁਹਾਨੂੰ ਡਿਪਟੀ ਕਮਿਸ਼ਨਰ ਪਟਿਆਲਾ ਦੇ ਨਾਲ ਵੀ ਗੱਲਬਾਤ ਕਰਵਾਉਂਦੇ ਹਾਂ, ਜਿਨ੍ਹਾਂ ਨੇ ਇਸ ਬਾਰੇ ਵਿਸ਼ੇਸ਼ ਤੌਰ 'ਤੇ ਜਾਣਕਾਰੀ ਦਿੱਤੀ ਹੈ ਕਿ ਮੇਲੇ ਦੇ ਵਿੱਚ ਕਿਹੜੀਆਂ ਕਿਹੜੀਆਂ ਵਨਗੀਆਂ ਜਿਹੜੀਆਂ ਨੇ ਉਹ ਪੇਸ਼ ਕੀਤੀਆਂ ਜਾਣਗੀਆਂ ਅਤੇ ਕਿਹੜੇ ਕਿਹੜੇ ਕਲਾਕਾਰ ਅਤੇ ਫਨਕਾਰ ਆਉਣਗੇ ਅਤੇ ਕਿਹੜੀਆਂ ਕਿਹੜੀਆਂ ਸਟੇਜਾਂ ਨੇ ਜਿਹੜੀਆਂ ਉਹ 5 ਮਾਰਚ ਤੱਕ ਲੱਗਣਗੀਆਂ। ਆਓ ਸੁਣਾਉਂਦੇ ਹਾਂ ਤੁਹਾਨੂੰ ਡਿਪਟੀ ਕਮਿਸ਼ਨਰ ਪਟਿਆਲਾ ਵੱਲੋਂ ਜੋ ਵਿਸ਼ੇਸ਼ ਤੌਰ 'ਤੇ ਜਾਣਕਾਰੀ ਦਿੱਤੀ ਗਈ ਹੈ।
एक्चुअली हुण अज असीं इत्थे तैयारियां भी करा रहे हैं, पूरे तुसीं देख ही रहे हो जोर शोर नाल चल रही है तैयारियां। साडा आखरी आपां कह सकते पड़ा आ गया है, जिहड़ा हैरीटेज फैसटिवल साडा 3 महीने दा चलिया हैगा है। हुण असीं वाइंड अप इहनू कर रहे हैं ते बहुत धूमधाम नाल असीं रंगला पंजाब क्राफ्ट मेला इक्वेस्ट्रियन हॉर्स शो जिहड़ा घुड़सवार ते घोड़ियां दे करतब ਉਹ ਵੀ ਇਹਦੇ ਵਿੱਚ ਪਲੈਨਡ ਹੈਗਾ ਹੈ ਪੋਲੋ ਗਰਾਊਂਡ 'ਤੇ, ਐਂਡ ਇੱਕ ਟ੍ਰੈਜ਼ਰ ਹੰਟ ਵੀ ਪਲੈਨਡ ਹੈ 26 ਤਰੀਕ ਨੂੰ। ਐਂਡ ਇਸ ਦੇ ਨਾਲ ਨਾਲ ਕਲਚਰਲ ਫੈਸਟੀਵਲ ਜਿਹੜਾ ਆਪਣਾ ਕਲਚਰਲ ਮਿਊਜ਼ਿਕ ਐਂਡ ਆਰਟ ਫੈਸਟੀਵਲ ਜਿਹੜਾ ਹੈ ਉਹ 2nd, 3rd ਅਤੇ 4th March ਨੂੰ ਇਹ ਵੀ ਰੱਖਿਆ ਜਾ ਰਿਹਾ ਹੈ, ਉਹ ਹੈ ਕਿਲ੍ਹਾ ਮੁਬਾਰਕ 'ਤੇ। ਤਾਂ ਮੈਂ ਇੱਕ ਇੱਕ ਕਰਕੇ ਸਾਰੇ ਇਵੈਂਟਸ ਬਾਰੇ ਦੱਸ ਦਿੰਦੀ ਹਾਂ। ਸਾਡਾ 25 ਤਰੀਕ ਤੋਂ ਕ੍ਰਾਫਟ ਮੇਲਾ ਜਿਹੜਾ ਹੈ ਉਹ ਸ਼ੁਰੂ ਹੈ, 25 ਤੋਂ ਲੈ ਕੇ 5 ਮਾਰਚ ਤੱਕ ਚੱਲੇਗਾ। ਉਹ ਇੱਥੇ ਸ਼ੀਸ਼ ਮਹਿਲ ਦੇ ਵਿੱਚ ਹੈ। ਇੱਥੇ ਇਹ ਦੱਸ ਦਿੰਦੀ ਹਾਂ ਮੈਂ ਕਿ ਪਹਿਲੀ ਵਾਰ ਸਾਡੇ ਕੋਲ ਜਿਹੜੇ ਅਫਗਾਨਿਸਤਾਨ ਤੋਂ, ਸਾਊਥ ਅਫਰੀਕਾ ਤੋਂ, ਥਾਈਲੈਂਡ ਤੋਂ ਸਪੈਸ਼ਲੀ ਇੰਟਰਨੈਸ਼ਨਲ ਸਟੋਲਸ ਵੀ ਲੱਗ ਰਹੀ ਹੈ। 110 ਸਟੋਲ ਇੱਥੇ ਹੋਣਗੇ ਜਿਹੜੇ ਵੱਖ ਵੱਖ ਆਰਟਿਸਟ ਆਲ ਅਕਰੋਸ ਇੰਡੀਆ ਤੋਂ ਆ ਰਹੇ ਨੇ। ਤਾਂ ਤੁਹਾਨੂੰ ਵੱਖ ਵੱਖ ਥਾਵਾਂ ਤੋਂ ਜਿਹੜੀ ਹਰੇਕ ਸਟੇਟ ਦੀ ਕੋਈ ਉਹਨਾਂ ਦੀ ਜਿੱਦਾਂ UP ਤੋਂ ਚਿਕਨਕਾਰੀ ਇੱਦਾਂ ਦੀ ਹਰੇਕ ਥਾਂ ਦੀ, ਪੰਜਾਬ ਦੀ ਆਫਕੋਰਸ ਫੁਲਕਾਰੀ, ਜੁੱਤੀਆਂ, ਇੰਟਰਨੈਸ਼ਨਲ ਸਟੋਲਸ ਵੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਸੋ ਇਸ ਦੇ ਨਾਲ ਹੀ ਸਾਡੇ ਫੂਡ ਸਟੋਲਸ ਵੀ ਹੋਣਗੇ। ਬੱਚਿਆਂ ਲਈ ਅਸੀਂ ਇਸ ਵਾਰੀ ਸਪੈਸ਼ਲੀ ਕਿਡਸ ਕੋਰਨਰ ਰੱਖਿਆ ਹੈ, ਕਿਉਂਕਿ ਸਾਨੂੰ ਪਤਾ ਕਿ ਬੱਚਿਆਂ ਨਾਲ ਸ਼ੋਪਿੰਗ ਕਰਨੀ ਥੋੜ੍ਹੀ ਔਖੀ ਹੋ ਜਾਂਦੀ ਹੈ। ਤਾਂ ਬੱਚਿਆਂ ਲਈ ਅਸੀਂ ਉਹਨਾਂ ਨੂੰ ਇੰਗੇਜ ਰੱਖਣ ਲਈ ਇੱਕ ਕਿਡਸ ਕੋਰਨਰ ਵੀ ਬਣਾਇਆ ਹੈ। ਝੂਲੇ ਤਾਂ ਹੋਣਗੇ ਹੀ, ਐਂਡ ਇਹਦੇ ਨਾਲ ਜਿਹੜੇ ਸਾਡੇ ਕਲਚਰਲ ਪ੍ਰੋਗਰਾਮਸ ਜਿਹੜੇ ਪੰਜਾਬ ਦੀ ਵਿਰਸਾ ਨੂੰ ਦਿਖਾਉਂਦੇ ਨੇ ਅਤੇ ਬਾਕੀ ਸਟੇਟਸ ਤੋਂ ਵੀ HP ਤੋਂ ਉਹਨਾਂ ਦੇ ਜਿਹੜੇ ਫੋਕ ਡਾਂਸਿਸ ਹੈਗੇ ਹੈ, ਉਹਨਾਂ ਦੇ ਜਿਹੜੇ ਫੋਕ ਸੌਂਗਸ ਨੇ, ਬਾਕੀ ਥਾਵਾਂ ਤੋਂ ਵੀ, ਬਾਕੀ ਸਟੇਟਸ ਤੋਂ ਵੀ ਫੋਕ ਡਾਂਸਿਸ, ਅਸੀਂ NZCC ਦੇ ਹੈਲਪ ਦੇ ਨਾਲ ਉਹਨਾਂ ਆਰਟਿਸਟ ਨੂੰ ਵੀ ਇੱਥੇ ਸੱਦਿਆ ਹੈਗਾ ਹੈ। ਤਾਂ ਤੁਸੀਂ ਉਹ ਵੀ ਇੰਜੋਏ ਕਰ ਪਾਓਗੇ। ਐਂਡ ਇਸ ਦੇ ਨਾਲ ਹੀ 25 ਅਤੇ 26 ਤਰੀਕ ਨੂੰ ਪੋਲੋ ਗਰਾਊਂਡ ਦੇ ਵਿੱਚ, ਜਿਹੜਾ ਆਪਣਾ ਪੋਲੋ ਗਰਾਊਂਡ ਹੈ, ਉੱਥੇ ਅਸੀਂ ਇਕੁਐਸਟ੍ਰੀਅਨ ਹੋਰਸ ਪੋਲੋ ਕਰਾ ਰਹੇ ਹਾਂ। ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ ਪੋਲੋ ਹੈ ਉਹ ਪਟਿਆਲਾ ਦੀ ਹੈਰੀਟੇਜ ਨਾਲ ਜੁੜਿਆ ਹੋਇਆ ਹੈ। ਸੋ ਪੋਲੋ ਸ਼ੋਅ ਜਿਹੜਾ ਹੈ ਅਸੀਂ 25 ਅਤੇ 26 ਤਰੀਕ ਨੂੰ ਕਰਾ ਰਹੇ ਹੈਗੇ ਹਾਂ। 2nd, 3rd, and 4th ਉਹ ਪਟਿਆਲਾ ਦੀ ਹੈਰੀਟੇਜ ਨਾਲ ਜੁੜਿਆ ਹੋਇਆ ਹੈ। ਸੋ ਪੋਲੋ ਸ਼ੋਅ ਜਿਹੜਾ ਹੈ ਅਸੀਂ 25 ਅਤੇ 26 ਤਰੀਕ ਨੂੰ ਕਰਾ ਰਹੇ ਹੈਗੇ ਹਾਂ। 2nd, 3rd, and 4th ਮਾਰਚ ਨੂੰ ਸਾਡੀ ਕਲਚਰਲ ਨਾਈਟਸ ਜਿਹੜੀਆਂ ਨੇ, ਅਸੀਂ ਸਪੈਸ਼ਲੀ ਪਟਿਆਲਾ ਘਰਾਣਾ ਜਿਹੜਾ ਕਿ ਪਹਿਲਾਂ ਸ਼ੁਰੂ ਇੱਥੇ ਹੋਇਆ ਸੀਗਾ, ਬਟ ਹੁਣ ਜਿਹੜੇ ਆਰਟਿਸਟ ਨੇ ਉਹ ਇੱਥੇ ਨਹੀਂ, ਜਿਹੜੇ ਰਿਨਾਊਂਡ ਆਰਟਿਸਟ ਨੇ ਉਹ ਹੁਣ ਕੈਲਕਟਾ ਜਾ ਚੁੱਕੇ ਨੇ, ਬਟ ਇੱਥੇ ਵੀ ਅਸੀਂ ਇਸ ਨੂੰ ਇੱਕ ਡਾਈਂਗ ਆਰਟ ਆਪਾਂ ਕਹਿ ਸਕਦੇ, ਇਹਨੂੰ ਆਪਾਂ ਰਿਵਾਈਵ ਕਰਨਾ ਚਾਹ ਰਹੀ ਹੈ। ਉਸ ਮੰਤਵ ਦੇ ਨਾਲ ਅਸੀਂ 2nd, 3rd, and 4th March ਨੂੰ ਕਿਲ੍ਹਾ ਮੁਬਾਰਕ ਦੇ ਵਿੱਚ ਅਸੀਂ ਇਹ ਕਲਚਰਲ ਈਵਨਿੰਗ 6 PM ਔਨਵਰਡਸ ਉੱਥੇ ਕਰਾ ਰਹੇ ਹਾਂ। ਉੱਥੇ ਬਹੁਤ ਹੀ ਫੇਮਸ ਆਰਟਿਸਟ ਜਿਹੜੇ ਨੇ ਉਹ ਆ ਰਹੇ ਹੈਗੇ ਹੈ। ਯੂ ਹੈਵ ਉਸਤਾਦ ਵਸੀਫੁਦੀਨ ਦਾਗਰ ਜਿਹੜੇ ਦ੍ਰੋਪਦ ਸਕੂਲ ਦੇ ਹੈਗੇ ਹੈ, ਸ਼ੁਜਾਤ ਖਾਨ ਜੀ ਸਿਤਾਰ 'ਤੇ 2nd March ਨੂੰ, 3rd March ਨੂੰ ਪੰਡਿਤ ਬਿਸਵਲਜੀਤ ਰੋਏ ਚੌਧਰੀ ਸਰੋਦ 'ਤੇ, ਅਤੇ ਪੰਡਿਤ ਸਾਜਨ ਮਿਸ਼ਰਾ ਪਦਮ ਭੂਸ਼ਣ ਉਹ ਬਨਾਰਸ ਘਰਾਨਾ ਦੇ ਹੈਗੇ ਹੈ। ਐਂਡ ਸੈਟਰਡੇ 4th March ਨੂੰ ਸਾਡੇ ਖੁਦ ਪਟਿਆਲਾ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਦੇ ਡਾਕਟਰ ਨਿਵੇਦਿਤਾ ਸਿੰਘ ਵੋਕਲਸ 'ਤੇ, ਉਸਤਾਦ ਜਵਾਦ ਅਲੀ ਖਾਨ ਜੋ ਗ੍ਰੈਂਡਸਨ ਹੈ ਉਸਤਾਦ ਬਾਬਾ ਅਲੀ ਖਾਨ ਪਟਿਆਲਾ ਘਰਾਨਾ ਦੇ, ਉਹ ਆ ਪਾ ਰਹੇ ਹੈ। ਅਤੇ ਮੰਜਰੀ ਚਤੁਰਵੇਦੀ ਜੀ ਜੋ ਸੂਫੀ ਕਥਕ ਡਾਂਸ ਅਲੋਂਗ ਵਿਦ ਲਾਈਵ ਔਰਕੈਸਟਰਾ ਉਹ ਕਰਦੇ ਨੇ, ਉਹ ਵੀ ਇੱਥੇ ਪਟਿਆਲਾ ਦੇ ਵਿੱਚ ਸਪੈਸ਼ਲੀ ਆ ਰਹੇ ਹੈਗੇ ਹੈ ਸਾਡੀ ਕਲਚਰਲ ਈਵਨਿੰਗ ਦੇ ਵਿੱਚ। ਇੱਥੇ ਜਿਹੜੀ ਸਾਡੀ ਸਟਾਰ ਨਾਈਟਸ ਸ਼ੀਸ਼ ਮਹਿਲ ਦੇ ਵਿੱਚ ਹੋਣਗੀ, ਉਹ 26 ਤਰੀਕ ਨੂੰ ਅੰਮ੍ਰਿਤ ਮਾਨ ਜੀ 26 ਤਰੀਕ ਨੂੰ ਇੱਥੇ ਪਰਫੋਰਮ ਕਰ ਰਹੇ ਹੈ, ਅਤੇ ਮਾਸਟਰ ਸਲੀਮ 5 ਤਰੀਕ ਨੂੰ ਜਿਹੜੀ ਸਾਡੀ ਕਲੋਜ਼ਿੰਗ ਹੋਏਗੀ ਕ੍ਰਾਫਟ ਮੇਲਾ ਦੀ ਅਤੇ ਹੈਰੀਟੇਜ ਫੈਸਟੀਵਲ ਦੀ, ਉਹ 5 ਤਰੀਕ ਨੂੰ ਇੱਥੇ ਪਰਫੋਰਮ ਕਰਨਗੇ। ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਹੁਣ ਤੱਕ ਅਸੀਂ ਪੂਰਾ ਜਿਹੜਾ ਇਹ ਮੇਲਾ ਕਰਾਇਆ ਹੈ ਉਹਦੇ ਵਿੱਚ ਲੋਕ ਸਾਡੇ ਨਾਲ ਜੁੜੇ ਰਹੇ। ਮੈਂ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਦੱਸਣਾ ਚਾਹੁੰਦੀ ਹਾਂ
असी जिहड़ा मेला शुरू किया सी वो दिसंबर के महीने के शुरू किया सीगा, तुहानू सारयां नू याद होना है। असी कोशिश की सी जिहड़ी पटियाला दी हॉर्टीकल्चरल हैरीटेज है, इत्थे गुआवा फ्रूट जिहड़ा है साडा वन प्रोडक्ट, जिहड़ा जिले का प्रोडक्ट है वह फ्रूट गुआवा है। असी गुआवा शो ते फ्लावर फैसटिवल दिसंबर के महीने के कराया सीगा, फिर जनवरी के महीने के असी डॉग शो कराया सीगा, शुरुआत उहदे नाल कीती सीगी। ते उस तो बाद असी लिटरेचर फैसटिवल इत्थे कराया सीगा, सारयां नू याद होएगा कि उहदे विच असी साडी सेंट्रल लाइब्रेरी जिहड़ी है उहदे लई वी माननीय सी एम साहब वल्लों ते पंजाब सरकार वल्लों सानू 8.6 करोड़ रिलीज़ हो रहे हैं। कम दे विच 3 दिन का हैरीटेज फैसटिवल कराया सीगा, जिहदे विच मैडम निर्मल ऋषि उन्होंने अम्मी प्ले परफॉर्म किया सीगा। उस तो बाद पंजाबी यूनिवर्सिटी दे बहुत ही वधिया कलाकारी दे विच उन्होंने दिखाया सीगा, वारिस शाह दी पूरी जिंदगी उन्होंने दिखाई सीगी थ्रू अ प्ले। एंड उस तो बाद फॉर द फर्स्ट टाइम असी स्टैंड अप कमेडियन जसप्रीत सिंह जी नू बुलाया सीगा, तां इट अगेन रिसीव्ड ग्रेट रिस्पोंस। ते हुण मैं ये भी दसना चाहुंनी आ कि पहली वारी असी पूरे पंजाब च, आई थिंक पूरी कंट्री दे विच इदां दा होया है कि तुसी किते भी जे ओल्ड सिटी दे विच जाओगे ते कोई उत्थे प्राचीन बिल्डिंग है तां तुहानूं किसे टूर गाइड दी लोड़ नहीं है, बिकॉज एज पार्ट ऑफ आर वॉक जिहड़ी असी हैरीटेज वॉक कराई सीगी उहदे विच असी हुण बार कोड क्यू आर कोड्स लगा दित्ते हैं बोर्ड्स दे उत्ते, ते तुहानूं जे तुसी अपने फोन नाल उसनूं स्कैन करोगे तां तुहानूं उहदी हिस्टरी जिहड़ी है बिल्डिंग दी पूरी पता लग जांदी है, पंजाबी दे विच वी ते इंग्लिश दे विच वी। सो हुण तुहानूं किते टूर गाइड दी लोड़ नहीं, तुसी अपने आप ही उस थां ते आराम नाल आपां कह सकते हैं जा सकते हो, एंड तुसी आप समझा सकते हो जिहड़े तुहाडे नाल कोई भी दोस्त होणगे। सो ये भी पहली वारी आई थिंक इंडिया दे विच कहीं बाहर असी कीता होएगा, बिकॉज यूजली ये सब तुहानूं म्यूजियम्स दे विच जरूर दिखदा है कि तुसी क्यू आर कोड स्कैन कर लो, बट किसी आउटडोर एनवायरमेंट दे विच ये पहली वार होया होगा। ये भी असी पटियाला हैरीटेज फैसटिवल दे दौरान कीता है। एंड हुण जिदा मैं दस्या सीगा असी अपने आखिरी पड़ाव ते आ गए हैं, ते मैं सारयां नूं खुला सद्दा दिंदी हां कि तुसी जरूर आके ये जिहड़ा लास्ट साडा स्टेज है इहदे विच पार्टिसिपेट करो।